ਕਿੱਧਰ ਬੋੜੀ ਬੀਸਾ ਚੁੱਕ ਲਿਆ ਯਾਰ, ਚੱਲੀ ਯਾਰ ਹੁਣ ਘਰ ਨੂੰ, ਛੱਡ ਚੱਲਾਂ ਮੈਨੂੰ ਇਕੱਲੇ ਆ, ਛੱਡ ਚੱਲੇ ਠੀਕ ਹੈ ਰਹਿ, ਬਾਏ ਬਾਏ, ਹੋ ਚੁੱਪ ਕਰ ਯਾਰ, ਯਾਰ ਜਾ ਜਾ ਜੀ ਲਿਆ ਆਪਣੀ ਜ਼ਿੰਦਗੀ। ਨਹਾ ਧੋ ਕੇ ਬੀਬਾ ਬੱਚਾ ਬਣ ਕੇ ਪੈਕਿੰਗ ਸ਼ੈਕਿੰਗ ਜੇ ਨਾ ਹੋ ਗਈ ਤਕਰੀਬਨ ਸਾਰੀ, ਥੋੜ੍ਹੀਆਂ ਚੀਜ਼ਾਂ ਰਹਿ ਗਈਆਂ, ਪੈਕਿੰਗ ਕਰ ਕੇ ਘਰ ਨੂੰ ਵਾਪਸ ਨਿਕਲਣ ਵਾਸਤੇ ਜੇ ਉੱਠਣ ਹੀ ਲੱਗਾ ਹਾਂ, ਨਾਲ ਹੀ ਜੈਨ ਆ ਗਈਆਂ ਜੀ ਬਾਬਾ ਜੀ ਬੋਟੀਆਂ ਦੇ ਚਾਵਲ, ਕਹਿੰਦਾ ਸੀ ਵੀ ਤੁਰ ਜਾ ਜਲਦੀ ਜਲਦੀ ਕਿਤੇ ਖਾ ਹੀ ਨਾ ਲੈ ਬੋਟੀਆਂ ਨੇ, ਇਕੱਲਿਆਂ ਇਕੱਲਿਆਂ ਖਾਣ ਚੱਕਣਾ ਸੀ, ਠੀਕ ਹੈ, ਦਾਣੇ ਦਾਣੇ ਪੇ ਲਿਖਾ ਹੈ, ਖਾਣੇ ਖਾਣੇ ਪੇ ਲਿਖਾ ਹੈ, ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਦਾ ਨਾਮ, ਉਹੀ ਗੱਲ ਹੋਈ ਆ ਜੀ। ਬਿਸਮਿਲ੍ਲਾ, ਇਹ ਚਾਵਲਾਂ ਉੱਤੇ ਜਿਹੜਾ ਮੇਰਾ ਨਾਂ ਲਿਖਿਆ ਸੀ, ਵੇਖੋ ਹਮਜ਼ਾ ਸਿੱਧੂ ਮਿੰਬਰਾਂ ਦੇ ਖੂਹ ਵਾਲਾ ਉਹ ਲਿਖਿਆ ਉੱਤੇ, ਨਜ਼ਰ ਆਉਣ ਡਿਆ ਕਿਸੇ ਨੂੰ ਕਿ ਨਹੀਂ ਕਮੈਂਟ ਵਿੱਚ ਦੱਸਿਓ। ਬਿਸਮਿਲ੍ਲਾ, ਸਭ ਨੂੰ ਅਸਲਾਮ ਅਲੈਕੁਮ, ਕੀ ਹਾਲ ਸੋਹਣੇ ਹੋ, ਜਿਹਨਾਂ ਬਜ਼ੁਰਗਾਂ ਨੂੰ ਸਤਾਇਆ ਉਹਨਾਂ ਸੌਕਤ ਨਹੀਂ ਪਾਇਆ, ਹਮਜ਼ਾ ਸਿੱਧੂ ਮਿੰਬਰਾਂ ਦੇ ਖੂਹ ਵਾਲਾ ਇੱਕ ਵਾਰੀ ਫੇਰ ਆਇਆ, ਇੱਕ ਵਾਰੀ ਫੇਰ ਆਇਆ, ਅਤੇ ਅੱਜ ਜੇ ਨਾ ਤੁਹਾਨੂੰ ਪਤਾ ਹੈ ਮੈਂ ਨਿਕਲ ਲਗਾ, ਓਕੇ ਬਾਈ ਸਦਰ ਭਾਈ, ਅੱਲਾ ਹਾਫਿਜ਼ ਭਾਈ, ਜਾ ਜਾਨ ਛੱਡ ਕਿਤੇ, ਐਂ ਦੋ ਪਿਆਰ ਚਲੋ ਲੈ, ਤੁਹਾਨੂੰ ਪਤਾ ਕਿ ਮੈਂ ਮਾਸੀ ਦੇ ਪਿੰਡ ਆਇਆ ਹਾਂ, ਇੱਕ ਫਿਰ ਸ਼ਾਦੀ 'ਤੇ ਗਿਆ ਹਾਂ, ਉਹ ਵਲੋਗ ਨਹੀਂ ਇੰਜੋਏ ਕੀਤੇ ਤਾਂ ਉਹ ਵਲੋਗ ਵੇਖੋ, ਮੈਂ ਜਾਣਾ ਹੈਗਾ ਤਾਂ ਪੈਸੇ ਵਾਪਸ ਹੋਣਗੇ, ਫਿਲਹਾਲ ਫਿਰ ਸਦਰ ਨੂੰ ਵੀ ਜੇ ਅਲਵਿਦਾ ਕਹਿਣ ਲੱਗਾ, ਆਪਣੇ ਪਿੰਡ ਚੱਲਾਂ, ਥੋੜ੍ਹੇ ਦਿਨਾਂ ਤੱਕ ਕਈ ਕਣਕਾਂ ਵੱਢਣ ਲੱਗ ਪੈਣਾ, ਫਿਰ ਨਹੀਂ ਨਹੀਂ ਫਿਰ ਮੈਂ ਪਹਿਲਾਂ ਹੀ ਕਰਾਂਗਾ ਫੋਨ, ਓਕੇ ਸਰੂਰ ਜੀ ਨਾ ਪਹੁੰਚਿਆ ਇੱਥੇ ਲੱਗੀ ਮਦਾੜੀ ਸੱਪਾਂ ਸੁੱਪਾਂ ਦੀ ਕਰਤਬਾਂ ਦੀ, ਅਜੇ ਤੈਨੂੰ ਵਹਾਈਏ, ਸਪਣੀ ਕਹਿੰਦੀ ਹੈ ਮੈਂ ਆ ਨਾਗਨ ਤੇ ਤੂੰ ਹੈ ਸਪੇਰਾ, ਤੇ ਜੇ ਮੈਂ ਤੈਨੂੰ ਲੜ ਗਈ ਤੇ ਤੇਰਾ ਕੰਮ ਹੋ ਜਾਏਗਾ ਬਥੇਰਾ, ਇੱਕ ਮਿੰਟ ਜ਼ਰਾ ਉੱਠ ਕੇ ਖੜਾ ਹੋਏ, ਕਿਧਰੇ ਤੇਰਾ ਹੀ ਕੰਮ ਬਥੇਰਾ ਨਾ ਹੋ ਜਾਏ। ਅੱਲਾ ਦੀ ਜ਼ਾਤ ਤੁਹਾਨੂੰ ਮਦੀਨੇ ਦੀ ਜ਼ਿਆਰਤ ਕਰਾਏ ਪੈਸਾ ਵੀ ਨਹੀਂ ਮੰਗਣਾ, ਪੈਸਾ ਮੰਗਾ ਮੇਰੀ ਤਲੀ ਤੇ ਥੁੱਕ ਟੁਰ ਜੀ ਆ ਜੇ, ਸਾਰੇ ਦੋਸਤ ਅੱਲਾ ਸੋਹਣੇ ਸਦਕੇ ਤੇਰਾ ਥੋੜ੍ਹੇ ਨੇੜੇ ਹੋ ਜੂ, ਤੁਹਾਨੂੰ ਮੈਂ ਸਭ ਦਾ ਡੰਗ ਵਹਾਵਾਂ ਕਿੱਥੇ ਹੁੰਦਾ, ਯਾਰ ਕਲਮੇ ਦਾ ਵਾਸਤਾ ਪਿਆ ਹੋ ਜਾ ਛੱਡ ਦੇ ਹਾਂ ਜੱਫਾ, ਇਹ ਅਦਰ ਵੇਖਣਾ ਇਹ ਜਿਹੜਾ ਸੱਪ ਹੈ ਇਹ ਲਹਿਦਾ ਨਸਲ ਦਾ, ਉਹ ਦੂਸਰਾ ਕਿੱਧਰ ਵੜ ਗਈ, ਉਹ ਵੇਖੋ ਮੇਰੇ ਥੱਲੇ ਵੜਦਾ ਪਿਆ, ਇਹ ਭਾਜੀ ਇੰਨਾ ਕੌਂਡ ਹੈ, ਇਹ ਜਿਹੜਾ ਸੱਪ ਹੈ ਇਹ ਹਾਲੇ ਬੱਚਾ 3 ਮਹੀਨਿਆਂ ਦਾ, ਇਹ ਜਿਹੜੀ ਦਮੂਈ ਹੈ ਭਾਜੀ 5-6 ਸਾਲ ਦੀ ਹੈ, ਇਹ ਇਹ ਭਾਜੀ ਇਹਨਾਂ ਦਾ ਬੱਚਾ ਹੈ, ਇੱਕ ਮੈਂ ਸੱਪ ਤੁਹਾਨੂੰ ਉਹ ਵਹਾਉਣ ਲੱਗਾ, ਸੁਣ ਉਹ ਕੀ ਹੋ ਗਿਆ ਤੈਨੂੰ, ਸੱਪ ਆਦਰ ਨੇ ਤੇਰੇ ਐਵੇਂ ਤਰ੍ਹਾਂ ਨਿਕਲਦੇ ਨੇ ਪੇ, ਤੁਹਾਡੀ ਇਹ ਸੱਪ ਨਹੀਂ ਇਹ ਸਭ ਲੰਡੇ ਦਾ ਮਾਲ ਹੈ, ਆਦਰ ਗੌਰ ਕਰਨਾ ਵੇਖਿਆ ਜੀ ਹਜ਼ੂਰ, ਇਹ ਕਦਮ ਦਰਾਗਾ ਹੋ ਜਾਣਾ, ਇਹ 2 ਮਹੀਨਿਆਂ ਚ ਲੜਦਾ, 10 ਮਹੀਨੇ ਨੂੰ ਤਲੀ ਤੇ ਧਰ ਕੇ ਪੇ ਫਿਰੋ, ਇਹਨੂੰ ਗਲ ਚ ਪਾ ਕੇ ਪੇ ਫਿਰੋ, ਇਹ ਵੱਡੇਗਾ ਨਹੀਂ,
ਦੋ ਮਹੀਨਿਆਂ ਦੇ ਪਹਾੜੀ ਸਾਨੂੰ ਵੀ ਮਾਫ ਨੀ ਕਰਦਾ। ਕਿਹੜੀਆਂ ਦੋ ਮਹੀਨਿਆਂ ਨੇ ਬਾਊ ਜੀ? ਸਾਉਣ ਤੇ ਭਾਦਰੂ ਚ ਇਹ ਲੜ ਜਾਵੇ ਤੇ ਕੱਖ ਲੱਗਦਾ। ਇਹ ਇਹ ਵੇਖਿਆ ਜੀ, ਤਾਰਫ ਕਰਾਉਣ ਲੱਗਾ ਸੱਪਾਂ ਦਾ। ਇਹ ਸੱਪ ਲੜ ਜਾਵੇ, ਇਹ ਪਾਣੀ ਵਾਲਾ ਸੱਪ ਏ, ਮੱਝਾਂ ਦਾ ਦੁੱਧ ਪੀਣ ਵਾਲਾ। ਤੇ ਜਿਸ ਮਾਈ ਦਾ ਭਾਜੀ ਇਹ ਦੁੱਧ ਪੀ ਲਵੇ ਨਾ, ਆਦਰ ਗੌਰ ਕਰਨਾ, ਆਪਣਾ ਪੇਟ ਫੁੱਲ ਕਰ ਲੈਂਦਾ ਲੇਕਿਨ ਮੱਝ ਨੂੰ ਬੇਕਾਰ ਕਰ ਦਿੰਦਾ। ਲੱਖਾਂ ਰੁਪਇਆਂ ਦੀ ਮੱਝ ਹੋਵੇ, ਹਜ਼ਾਰਾਂ ਰੁਪਇਆਂ ਦੀ ਵਿਕਵਾ ਦਿੰਦਾ। ਇਹ ਜਿਹੜਾ ਸਾਡਾ ਜਾਨਵਰ ਏ, ਬੜਾ ਕੀਮਤੀ ਜਾਨਵਰ ਏ ਜੀ, ਇਹ ਬੜਾ ਮਸ਼ਹੂਰ ਜਾਨਵਰ ਏ। ਇਹ ਜਿਹੜਾ ਮੈਂ ਜਾਨਵਰ ਲਗਾ ਨਾ ਵਹਾਣ, ਇਹ ਜਿਹੜਾ ਮੈਂ ਸੱਪ ਲਗਾ ਵਹਾਣ, ਇਹਨੂੰ ਜਨਾਬ ਕਹਿੰਦੇ ਨੇ ਜਲੇਬੀ ਸੱਪ। ਕਈ ਬੰਦੇ ਕਹਿੰਦੇ ਨੇ ਢਾਈ ਘੜੀਆ ਸੱਪ। ਲਾਉਡੀ ਅਸੀਂ ਸੱਪਾਂ ਦੇ ਰੱਖਣਾ ਦੇ ਕਹਿੰਦੇ ਆ ਬੇਮੁਰਸ਼ਦਾ। ਲਾਉਡੀ ਬੇਮੁਰਸ਼ਦਾ ਕਿਉਂ ਕਹਿੰਦੇ ਆ? ਕੁੱਕੜ ਇਹ ਪੁੱਤਰ ਗੱਲ ਸੁਣ ਲੈ, ਕੈਸਾ ਤੇਰਾ ਕੁੱਕੜਹਾਰੀ ਮੂੰਹ ਇਹ, ਆਹ ਗੱਲ ਸੁਣ ਲੈ ਮੇਰਾ ਪੁੱਤਰ। ਇਹ ਅਦਰ ਵੇਖਿਆ ਜੇ, ਇਹਨਾਂ ਸੱਪਾਂ ਦਾ ਪੀਰ ਹੋਇਆ ਜੀ ਗੁੱਗਾ ਬਾਦਸ਼ਾਹ। ਅਦਰ ਗੌਰ ਕਰਨਾ ਭਾਜੀ, ਪੀਰ ਗੁੱਗੇ ਨੇ ਬੜੀ ਦੁਨੀਆਂ ਬਚਾਈ ਹੈ ਸੱਪਾਂ ਦੇ ਹੱਥੋਂ। ਜ਼ਿੰਦਗੀ ਮੌਕਾ ਦੇਵੇ ਨਾ। ਆਫ ਸਾਹਿਬ ਪੜ੍ਹ ਲਿਖ ਕੇ ਵੀ ਨਹੀਂ ਗੱਲ ਸੁਣਦੇ ਪਏ। ਇਹ ਅਦਰ ਵੇਖਿਆ ਜੇ, ਭਾਜੀ ਪੀਰ ਗੁੱਗੇ ਨੇ ਇੰਨੀ ਦੁਨੀਆਂ ਬਚਾਈ ਹੈ ਨਾ, ਆਹ ਥੋੜ੍ਹਾ ਜਿਹਾ ਰਸਤਾ ਦਿਆ ਜੇ ਮੱਝ ਨੂੰ, ਥੋੜ੍ਹਾ ਰਸਤਾ ਦਿਆ ਜੇ। ਚਲੋ ਖੈਰ ਹੋ ਗਈ ਕੱਟਾ। ਜਦੋਂ ਗੁੱਗੇ ਪੀਰ ਦੀ ਵਾਲਦਾ ਨੇ ਡੰਗ ਕੀਤਾ ਨਾ ਸੱਪ ਨੇ, ਤੇ ਫਿਰ ਭਾਜੀ ਗੁੱਗੇ ਪੀਰ ਨੂੰ ਗੁੱਸਾ ਚੜ ਗਿਆ। ਫਿਰ ਗੁੱਗੇ ਪੀਰ ਨੇ ਬਾਊ ਜੀ ਵਾਲਦਾ ਤੇ ਬਚਾ ਲਈ, ਲੇਕਿਨ ਅਰਦਾਨਾ 300-400 ਸੱਪ ਇਕੱਠਾ ਕਰਨਾ। ਬਾਊ ਜੀ ਜ਼ਰਾ ਥੋੜੇ ਮੇਰਾ ਜੀਆਂ ਚ ਰਹਿਣਾ, ਹਜ਼ੂਰ ਜ਼ਰਾ ਥੋੜੇ ਨੇ ਪਿੱਛਾ। ਇਹ ਅਦਰ ਵੇਖੋ ਜੀ, ਜੇ ਮੈਂ ਗੁੱਗਾ ਪੀਰ ਮਾਰਨ ਚ ਕਾਮਯਾਬ ਹੋ ਜਾ ਤੇ ਮੈਨੂੰ ਆਪਣਾ ਬਾਦਸ਼ਾਹ ਮੰਨੋਗੇ? ਸੱਪ ਕਹਿਣ ਲੱਗੇ ਤੇਰੀ ਆਉਣ ਵਾਲੀ ਨਸਲ ਦਾ ਵੀ ਇਤਰਾਮ ਕਰਾਂਗੇ। ਲਾਉਡੀ ਇਹਨੇ ਜਾ ਕੇ ਨਾ ਭਾਜੀ ਫਿਰ ਸੋਟੀ ਬਣ ਕੇ ਲੜਿਆ ਜੀ, ਸੋਟੀ ਬਣ ਕੇ। ਇਹਨੇ ਹਾਂਜੀ ਇੱਥੇ ਰਾਤ ਪਾਣੀ, ਮੈਂ ਜਾਣਾ ਦੂਰ ਤੇ ਚਲੀਏ। ਇਹਨੇ ਇੱਕ ਸੱਪ ਵਹਾਣ ਚੱਕਣਾ ਜੀ, ਨਾਲ 5-7 ਹੋਰ ਵਹਾ ਦੇਣੇ ਨੇ। ਅੱਜ ਸਾਡੇ ਮੁਲਕ ਦੀ ਵਿਹਲੀ ਵਾਮ ਤੇ ਆਰੇ ਲੱਗੀ, ਟਾਈਮ ਪਾਸ ਕਰਾਉਂਦੇ ਨੇ, ਚਲੀਏ ਇਹ ਤੇ ਸਾਰੇ ਵਿਹਲੇ ਨੇ। ਰਸਤੇ 'ਚ ਇੱਕ ਬਾਜ਼ਾਰ 'ਚ ਰੁਕਿਆ, ਇੱਥੋਂ ਘਰ ਦਿਆਂ ਵਾਸਤੇ ਮੈਂ ਛਵਾੜਨਾ ਛੂਣ ਮਿਲਾਈ, ਚਾਚੂ ਹੋਰਾਂ ਦਾ ਫੇਵਰੇਟ। ਟਾਈਮ ਤਕਰੀਬਨ ਜਿਹਾ ਨਾ 7 ਵੱਜ ਚੱਲੇ ਨੇ ਅਤੇ 5:15 ਨਿਕਲਿਆ ਹਾਂ ਉੱਥੋਂ ਮੈਂ। ਇੱਕ ਛੁਹਾਰ ਮੱਝ ਹੈ ਨਾ, ਫਿਰ ਮੈਂ ਇੱਥੇ ਬਹਿ ਖਾਣ ਲੱਗਾ ਜੀ। ਪੰਜ ਜਣੇ ਪੈਕ ਕਰਾ ਲਏ। ਸ਼ਵਾਰਮਾ ਖਾ ਕੇ ਯਮ ਯਮ ਹੋ ਗਿਆ, ਬਾਕੀ ਘਰਦਿਆਂ ਨੂੰ ਵੀ ਯਮ ਯਮ ਕਰਾਉਣ ਵਾਸਤੇ ਸ਼ਵਾਰਮੇ ਲੈ ਲੈਣ।
ਘਾੜ ਜਿਹਾ ਨਾ ਮੈਂ ਕਿਸੇ ਨੂੰ ਨਹੀਂ ਦੱਸਿਆ ਕਿ ਆਉਣ ਡਿਆ ਵਾਂ ਅਤੇ ਸਰਪ੍ਰਾਈਜ਼ ਹੋਏਗਾ ਨਾਲ ਛੁਆੜਵੇਂ ਵੀ ਛੱਜ ਬੜਾ ਵਾਸਤੇ ਅਤੇ ਅਚਾਨਕ ਜਾਂਦੇ ਹਾਂ ਭਲਾ ਘਾੜ ਵੇਖਦੇ ਹਾਂ ਰਿਐਕਸ਼ਨ ਕੀ ਆਉਂਦੇ ਨੇ। ਸਭ ਤੋਂ ਪਹਿਲਾਂ ਜੀ ਅੱਜ ਚਾਚੂ ਜੀ ਦੇ ਦਰਸ਼ਨ ਹੋ ਗਏ ਜੀ ਸਾਨੂੰ। ਜਾਓ ਤੁਹਾਨੂੰ ਦਰਸ਼ਨ ਕਰੋ। ਕਿੱਥੇ ਜਾਈਏ? ਕਿੱਥੇ ਦਾ ਲਾ ਕੇ ਤੁਸੀਂ ਲੱਭੇ ਹੀ ਨਹੀਂ ਭਾਈ। ਆ ਬੋੜੀ ਵੀ ਆ ਗਏ ਜੀ। ਹਾਂਜੀ ਇੱਧਰ ਵੇਖੋ। ਆਏ ਹੋ? ਨਹੀਂ ਹਾਂਜੀ ਆਇਆ ਮੈਂ ਚਾਚੂ ਨੂੰ ਮਿਲ ਆਈਏ। ਹੈਂ ਕਿਹਨੂੰ ਮਿਲੀਏ? ਤੁਸੀਂ ਜਾਓ ਜਿੱਥੇ ਗਏ ਹੋ ਫਿਰ ਵੱਢ ਲਓਗੇ ਕਣਕ ਅਸੀਂ ਤੁਰ ਜਾਂਦੇ ਹਾਂ। ਚਾਚੂ ਜੀ ਹੋਣਾ ਜੱਫੀ ਵੀ ਨੀ ਪਾਈ ਵੇਖੋ ਐਂ ਤੇ ਚਾਚੂ ਹੁੰਦੇ ਨੇ। ਨਹੀਂ ਜੱਫੀ ਪਾ ਹੋਣਾ ਫਿਰ ਕਿਉਂ ਉਧਰ ਗਿਆ ਯਾਰ ਮੈਂ ਉਧਰ ਗਿਆ ਇੰਨਾ ਉਧਰ ਗਿਆ ਹਾਂ ਜਾਓ ਮੈਂ ਨੀ ਬੋਲਾਂ ਵੇਖੋ ਸਲਾਮ ਵੀ ਨੀ ਲਈ ਤੇ ਜੱਫੀ ਵੀ ਨੀ ਪਾਈ ਹੁਣ ਮੈਂ ਜੀ ਚੀਜ਼ ਲੈ ਗਿਆ ਮੈਂ ਉਹ ਵੀ ਨੀ ਦੇਣੀ। ਠੀਕ ਹੈ ਮੈਂ ਤੁਰ ਜਾਣਾ ਵਾਪਸ ਲੈ ਜਾਂਦਾ। ਇੱਥੇ ਬੱਚਾ ਸੀ ਉੱਥੇ ਵੀ ਬੱਚਾ ਸੀ ਪੀ ਖਾਂਦੇ ਰਹੇ ਉਹਦੇ ਇੱਥੇ ਵੀ ਬੱਚਾ ਸੀ ਤੇ ਉੱਥੇ ਵੀ ਬੱਚਾ ਸੀ ਬੱਚਾ ਇੱਥੇ ਖਾਧਾ ਨੀ ਜੇ ਤੁਸੀਂ ਨਹਾਤੇ ਨੀ ਮੇਰਾ ਖਿਆਲ ਤੁਸੀਂ ਨਹਾਤੇ ਨੀ ਬਾਬਾ ਦਿਨ ਹੋ ਗਏ ਨੇ ਨਹਾਤੇ ਜੱਫੀ ਪਾਂਡੇ ਉਹਦਾ ਵਿਆਹ ਕਹਿੰਦਾ ਉਹਦਾ ਵਿਆਹ ਮੇਰੇ ਵਿਆਹ ਤੇ ਆਈ ਆਹੋ ਤੇ ਸਦਰ ਦੇ ਵਿਆਹ ਜਾਵਾਂਗੇ ਉਹਨੇ ਤੁਹਾਨੂੰ ਸੱਦਿਆ ਨੀ ਸਦਰ ਨੇ ਕਹਿੰਦਾ ਮੇਰਾ ਵਿਆਹ ਸੀ ਤੇ ਉਹਦਾ ਹੀ ਵਿਆਹ ਸੀ ਉਹਦਾ ਨੀ ਸੀ ਮੇਰਾ ਕੀ ਗੁਨਾਹ ਸਦਰਾਂ ਦਾ ਹੀ ਚਾਚੇ ਨੂੰ ਸੱਦਿਆ ਹੀ ਨਹੀਂ ਇਹਨੂੰ ਆ ਗਿਆ ਪਜਾਵੀ ਤੈਨੂੰ ਆ ਤੁਹਾਨੂੰ ਕੀ ਗਿਆ ਸੀ ਉਹਨੇ ਤੇ ਗਏ ਨਹੀਂ ਉਹਨੂੰ ਕੀ ਪਤਾ ਕਿੱਥੇ ਜਾਣਾ ਇਸਲਾਮ ਲਈ ਠੀਕ ਤੁਸੀਂ ਚੋਰਾਂ ਗਲਤ ਮਨਾਉਣ ਡੇ ਕੀ ਹੈ ਬੱਗਾ ਵੇ ਉਹ ਕੀ ਹੁੰਦਾ ਹੈ ਬਰਗਰ ਹੈ ਖਾਣ ਵਾਲੀ ਚੀਜ਼ ਵੇਖ ਕੇ ਤੇ ਤੁਹਾਡੀ ਆਵਾਜ਼ ਬੜੀ ਨੀ ਗਲਦੀ ਪਈ ਹੈ ਉਹੀ ਤੁਹਾਡੀ ਆਵਾਜ਼ ਹੀ ਨੀ ਗਲਦੀ ਤੁਹਾਡੀ ਟੀੜੀ ਭਾਪ ਆਉਣੀ ਹੈ ਕੀ ਅੱਛਾ ਜੀ ਆ ਤੁਹਾਡੇ ਆਵਾਜ਼ ਨੀ ਲਿਆਂਦਾ ਚਲੋ ਜਾਓ ਛੁੱਟੀ ਕਰੋ ਚਲੋ ਛੁੱਟੀ ਕਰੋ ਹੁਣ ਅੱਛਾ ਹਾਂ ਤੇ ਮੈਂ ਆਪਣੇ ਲਈ ਲਿਆ ਕੇ ਆਇਆ ਮੇਰੇ ਲਈ ਹੈ ਨਹੀਂ ਜੇ
ਫੋਨ ਜਿਨ੍ਹਾਂ ਨੂੰ ਕਹੀਏ ਨਾ ਬੋਲੋ, ਕੋਈ ਗੱਲ ਕਰੀ ਉਹਦੀ ਆਵਾਜ਼ ਨਿਕਲ ਦੇਣੀ, ਹੈਲੋ ਅੱਧਾ ਅੱਧਾ ਕਰ ਲਿਓ ਠੀਕ ਹੈ। ਮੇਰਾ ਤੋਤਾ ਆ ਗਿਆ, ਮੋਟੀ ਤੋਤੀ ਹੋਈ ਹੈ ਉੱਥੇ ਹੀ, ਮੋਟੀ ਤੋਤੀ ਵੀ ਅੱਜ ਹੀ ਆਈ ਹੈ। ਹਾਂ ਅੱਜ ਹੀ ਆਈ ਹੈ, ਨਹੀਂ ਉੱਥੇ ਦਿਲ ਵੀ ਨਹੀਂ ਲੱਗਦਾ, ਰਾਤ ਵੀ ਮੈਂ ਸੁੱਤੀ ਆ ਨਹੀਂ, ਮੈਂ ਤੁਰ ਜਾਣ ਦਾ ਕਿ ਤੁਰ ਜਾਣ ਦਾ। ਓਏ ਉੱਡਿਆ ਤੁਹਾਡੇ ਕੋਲ ਜਾਣਾ ਸੀ ਭਲਾ, ਇਹ ਜਿਹੜੀ ਮੋਟੀ ਤੋਤੀ ਕੋਲ ਉੱਡਿਆ। ਖੈਰ ਖੈਰ ਚੁੰਮੀ ਲੈ ਲੈਂਦੇ, ਚੁੰਮੀ ਲੈ ਲੈ ਤੂੰ ਉਧਰ ਹੀ ਆ ਚੁੰਮੀ। ਚੁੰਮਣ ਕਿਤੇ ਆਇਆ ਵੇਖਾਂ, ਸ਼ਵਾਰਮਾ ਪਿਆ ਭਾਈ ਚੱਲ ਪਰਾ ਚੁੰਮੀ ਤੇ ਚੱਲ ਬਸ ਚੁੰਮੀ ਬਿੱਲੀਆਂ ਦੀ ਲੈ ਕੇ ਇੱਥੇ ਮਿਲ ਲੈਂਦਾ ਰਹਿੰਦਾ। ਘਰ ਵਾਪਸ ਆ ਕੇ ਜੀ ਸਭ ਤੋਂ ਪਹਿਲਾਂ ਤੇ ਆਪਣੇ ਫੇਵਰੇਟ ਦਾਲ ਚਾਵਲ ਲੱਭ ਗਏ ਮੈਨੂੰ। ਹਾਂ ਇੰਨੇ ਦਿਨਾਂ ਚੋਂ ਮਿਸ ਕਰ ਰਿਹਾ ਹਾਂ ਮੈਂ, ਜਮ ਜਮ ਜਮ